ਲੱਖਾਂ ਦੀ ਭੀੜ ਚੋਂ ਵੀ ਸਰਦਾਰ ਕੱਲਾ ਪਛਾਣਿਆ ਜਾਂਦਾ ਹੈ। ਨੌਜਵਾਨ ਦੇ ਜੀਵਨ ਦੇ ਵਿੱਚ ਇੱਕ ਵੱਖਰੀ ਤਬਦੀਲੀ ਆਈ ਹੈ ਕਿ ਉਸਨੇ ਜਿਹੜਾ ਗੁਰੂ ਦਾ ਲੜ ਫੜ ਲਿਆ ਹੈ, ਪਰਮਾਤਮਾ ਦਾ ਪੱਲਾ ਫੜਿਆ ਹੈ ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਦਾਤ ਅੰਮ੍ਰਿਤਪਾਨ ਕਰ ਲਿਆ ਹੈ। ਫਿਲਮੀ ਤੜਕਾ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਲੱਖਾਂ ਦੀ ਭੀੜ ਚੋਂ ਵੀ ਸਰਦਾਰ ਕੱਲਾ ਪਛਾਣਿਆ ਜਾਂਦਾ ਹੈ। ਇਹ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਗੱਲ ਕਰਾਂਗੀ ਅੱਜ ਇੱਕ ਅਜਿਹੇ ਨੌਜਵਾਨ ਦੀ ਜੋ ਕਿ ਸਿੰਘ ਸੱਜ ਗਿਆ ਹੈ। ਜੀ ਹਾਂ, ਨੌਜਵਾਨ ਦਾ ਨਾਮ ਹੈ ਮੈਸੋਪੁਰੀਆ, ਜੋ ਕਿ ਮਸ਼ਹੂਰ ਗਾਇਕ ਹੈ। ਮੈਸੋਪੁਰੀਆ ਨਾਮ ਦਾ ਇਹ ਨੌਜਵਾਨ ਪੰਜਾਬੀ ਇੰਡਸਟਰੀ ਦੇ ਵਿੱਚ ਉਸਨੇ ਚੰਗਾ ਨਾਮ ਕਮਾਇਆ। ਯੂਕੇ ਤੱਕ ਉਸਦੀਆਂ ਗੱਲਾਂ ਹੁੰਦੀਆਂ ਨੇ ਕਿਉਂਕਿ ਯੂਕੇ ਦਾ ਉਹ ਰਹਿਣ ਵਾਲਾ ਹੈ। ਉਸਦੀ ਜਦੋਂ ਐਲਬਮ ਆਈ ਸੀ ਰਾਂਝਾ ਜੋ ਵੀ ਹੋ ਗਿਆ, ਜਿਸ ਦੇ ਵਿੱਚ ਇੱਕ ਗੀਤ ਸੀ ਮੈਸੋਪੁਰੀਆ, ਐਲਬਮ ਦਾ ਨਾਂ ਸੀ 2004 ਦੇ ਵਿੱਚ ਆਈ ਇਸ ਐਲਬਮ ਨੇ ਵੱਡੇ ਵੱਡੇ ਰਿਕਾਰਡ ਕਾਇਮ ਕਰ ਦਿੱਤੇ ਸਨ। ਪਰ ਹੁਣ ਨੌਜਵਾਨ ਦੇ ਜੀਵਨ ਦੇ ਵਿੱਚ ਇੱਕ ਵੱਖਰੀ ਤਬਦੀਲੀ ਆਈ ਹੈ ਕਿ ਉਸਨੇ ਜਿਹੜਾ ਗੁਰੂ ਦਾ ਲੜ ਫੜ ਲਿਆ ਹੈ, ਪਰਮਾਤਮਾ ਦਾ ਪੱਲਾ ਫੜਿਆ ਹੈ ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਦਾਤ ਅੰਮ੍ਰਿਤਪਾਨ ਕਰ ਲਿਆ ਹੈ। ਇਸ ਦੇ ਨਾਲ ਹੀ ਖਾਸ ਗੱਲ ਇਹ ਹੈ ਕਿ ਇਹ ਜਿਹੜੀ ਉਹਨਾਂ ਦੀ ਤਬਦੀਲੀ ਹੈ, ਇਸ ਦੇ ਕਾਰਨ ਉਹ ਸੋਸ਼ਲ ਮੀਡੀਆ 'ਤੇ ਵੀ ਅੱਜ ਕੱਲ੍ਹ ਚਰਚਾ ਵਿੱਚ ਨੇ। ਉਹਨਾਂ ਦੀਆਂ ਤਸਵੀਰਾਂ ਖੂਬ ਵਾਇਰਲ ਹੋ ਰਹੀਆਂ ਨੇ ਅਤੇ ਉਹਨਾਂ ਦੀ ਜਿਹੜੀ ਪਗੜੀ ਦੇ ਰੂਪ ਦੇ ਵਿੱਚ ਉਹਨਾਂ ਦਾ ਸਿੰਘ ਦੇ ਰੂਪ ਦੇ ਵਿੱਚ ਸਜਣਾ ਬਹੁਤ ਖਾਸ ਗੱਲ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਸ ਤਰ੍ਹਾਂ ਦਾ ਹੋਣਾ ਆਮ ਤੌਰ 'ਤੇ ਘੱਟ ਦੇਖਿਆ ਜਾਂਦਾ ਹੈ। ਕਿਉਂਕਿ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ, ਗਾਇਕੀ ਖੇਤਰ ਹੀ ਇਸ ਤਰ੍ਹਾਂ ਦਾ ਹੈ ਕਿ ਇਸ ਦੇ ਵਿੱਚ ਜਿਹੜੇ ਨੌਜਵਾਨ ਨੇ ਆਪਣੇ ਰੰਗ ਬਿਰੰਗੇ ਵਾਰ ਰੱਖ ਕੇ ਆਪਣੇ ਗਾਇਕੀ ਦੇ ਵਿੱਚ ਵੀ ਆਉਂਦੇ ਨੇ, ਅਤੇ ਪਰ ਖਾਸ ਗੱਲ ਇਹ ਹੈ ਕਿ ਮੈਸੋਪੁਰੀਆ ਨੇ ਆਪਣੇ ਜੀਵਨ ਦੇ ਵਿੱਚ ਇੱਕ ਵੱਖਰੀ ਤਬਦੀਲੀ ਲਿਆਂਦੀ ਹੈ ਅਤੇ ਇਸ ਤਬਦੀਲੀ ਬਾਰੇ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਤਾ ਲੱਗਿਆ ਕਿ ਮੈਸੋਪੁਰੀਆ ਦੇ ਜਿਹੜੇ ਪਿਤਾ, ਉਹਨਾਂ ਦਾ ਦੇਹਾਂਤ ਹੋ ਗਿਆ ਸੀ ਅਤੇ ਉਹਨਾਂ ਨੇ ਆਪਣੇ ਪਿਤਾ ਦੇ ਜਾਣ ਤੋਂ ਬਾਅਦ ਆਪਣੇ ਆਪ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਉਹ ਵੀ ਅੰਮ੍ਰਿਤ ਛਕਣਗੇ ਅਤੇ ਗੁਰੂ ਦੇ ਲੜ ਲੱਗਣਗੇ। ਕਿਉਂਕਿ ਉਹਨਾਂ ਨੇ ਆਪਣੇ ਪਿਤਾ ਦੇ ਜਾਣ ਤੋਂ ਬਾਅਦ, ਕਿਉਂਕਿ ਉਹਨਾਂ ਦੇ ਪਿਤਾ ਵੀ ਸਿੰਘ ਸਨ ਅਤੇ ਦਸਤਾਰ ਸਜਾਉਂਦੇ ਸਨ, ਅਤੇ ਉਹਨਾਂ ਦਾ ਇਹ ਸੁਪਨਾ ਸੀ ਕਿ ਉਹ ਵੀ ਆਪਣੇ ਪਿਤਾ ਦੇ ਨਕਸ਼ੇ ਕਦਮਾਂ 'ਤੇ ਚੱਲਣਗੇ ਅਤੇ ਜਲਦੀ ਅੰਮ੍ਰਿਤਪਾਨ ਕਰਨਗੇ। ਅਤੇ ਹੁਣ ਉਹਨਾਂ ਨੇ ਗੁਰੂ ਦਾ ਲੜ ਫੜ ਲਿਆ ਹੈ ਅਤੇ ਆਪਣੇ ਪਿਤਾ ਦੀ ਜਿਹੜੀ ਉਹਨਾਂ ਨੇ ਸੁਪਨੇ ਨੂੰ ਪੂਰਾ ਕੀਤਾ ਹੈ। ਖਾਸ ਗੱਲ ਇਹ ਕਿ ਬਹੁਤ ਘੱਟ ਹੁੰਦਾ ਹੈ ਕਿ ਇੰਡਸਟਰੀ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਖਬਰ ਸਾਹਮਣੇ ਆਉਂਦੀ ਹੈ। ਸੋ ਇਹ ਖਬਰ ਬੇਹੱਦ ਖਾਸ ਹੈ। ਇਸ ਦੇ ਨਾਲ ਹੀ ਮੈਨੂੰ ਇੱਥੇ ਬਲਵੰਤ ਗਾਰਗੀ ਦੀ ਕਹਾਣੀ ਕਰਮ ਚੱਕ ਦੀ ਯਾਦ ਆ ਗਈ, ਜਿਸ ਦੇ ਵਿੱਚ ਇੱਕ ਨੌਜਵਾਨ ਹਰਕ੍ਰਿਸ਼ਨ ਨਾਮ ਦਾ ਹੁੰਦਾ ਹੈ ਜੋ ਕਿ ਆਪਣੀ ਮਾਤਾ ਦੇ ਨਾਲ ਲੜ ਕੇ ਕੇਸ ਕਟਵਾ ਦਿੰਦਾ ਹੈ ਅਤੇ ਉਸ ਤੋਂ ਬਾਅਦ ਉਸਦੀ ਜ਼ਿੰਦਗੀ ਚੱਲਦੀ ਰਹਿੰਦੀ ਹੈ। ਮਾਪੇ ਵੀ ਤੁਰ ਜਾਂਦੇ ਨੇ, ਪਰ ਜਦੋਂ ਅਚਾਨਕ ਉਸਨੂੰ ਇੱਕ ਬੁੱਢੀ ਮਾਈ ਲਾਲਾ ਹਰਕ੍ਰਿਸ਼ਨ ਕਹਿ ਕੇ ਆਵਾਜ਼ ਮਾਰਦੀ ਹੈ ਤਾਂ ਉਸਦਾ ਸੀਨਾ ਝਜੋੜਿਆ ਜਾਂਦਾ ਹੈ। ਉਹ ਮਾਤਾ ਦੇ ਨਾਲ ਵੀ ਲੜਦਾ ਹੈ, ਪਰ ਕਿਤੇ ਨਾ ਕਿਤੇ ਜਦੋਂ ਆਪਣੇ ਸ਼ੀਸ਼ੇ ਦੇ ਵਿੱਚ ਵੇਖਦਾ ਹੈ ਤਾਂ ਆਪਣੇ ਆਪ ਨੂੰ ਉਹ ਮਾਫ਼ ਨਹੀਂ ਕਰਦਾ ਅਤੇ ਆਪਣੇ ਆਪ 'ਤੇ ਗੁੱਸਾ ਹੁੰਦਾ ਹੈ। ਅਤੇ ਜਿਸ ਤੋਂ ਬਾਅਦ ਅਚਾਨਕ ਹੀ ਜਿਹੜਾ ਜਦੋਂ ਉਸਨੂੰ ਇਹ ਗੱਲ ਸੁਣਨ ਨੂੰ ਮਿਲਦੀ ਹੈ ਤਾਂ ਉਸਦਾ ਜਿਹੜਾ ਅੰਦਰ ਹੈ ਉਹ ਝੰਜੋੜਿਆ ਜਾਂਦਾ ਹੈ ਅਤੇ ਉਸਨੂੰ ਲੱਗਦਾ ਕਿ ਹੁਣ ਤੱਕ ਜੋ ਲੋਕ ਉਸਦੇ ਨੂੰ ਮਿਲਦੇ ਰਹੇ ਜਾਂ ਉਸਨੂੰ ਗਿਲਦੇ ਰਹੇ ਉਹ ਉਸਦੇ ਨਾਲ ਝੂਠ ਬੋਲਦੇ ਸੀ, ਕਿਉਂਕਿ ਉਹ ਲਾਲਾ ਹੀ ਲੱਗਦਾ ਸੀ ਦੇਖਣ ਦੇ ਵਿੱਚ। ਸੋ ਇਸ ਕਹਾਣੀ ਤੋਂ ਇਹ ਕਹਾਣੀ ਹੈ ਜਿਹੜੀ ਇਹ ਮੈਸੋਪੁਰੀਆ ਦੇ ਨਾਲ ਜੁੜੀ ਹੋਈ ਹੈ ਕਿ ਕਿਤੇ ਨਾ ਕਿਤੇ ਉਹ ਜਿਹੜਾ ਗੁਰਬਾਣੀ ਦੇ ਵਾਲੇ ਪਾਸੇ ਆਏ ਅਤੇ ਇਸਦਾ ਕਾਰਨ ਸੀ ਕਿ ਉਹਨਾਂ ਨੇ ਪਿਤਾ ਦੇ ਜਾਣ ਤੋਂ ਬਾਅਦ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਇੱਛਾ ਜਾ ਗਈ। ਸੋ ਖਾਸ ਗੱਲ ਇਹ ਕਿ ਪੰਜਾਬੀ ਇੰਡਸਟਰੀ ਦੇ ਨੌਜਵਾਨ ਕਲਾਕਾਰ ਵਿਨੇਪਾਲ ਪੁੱਟਰ ਨੇ, ਜੋ ਕਿ ਅੱਜ ਕੱਲ੍ਹ ਸਿੰਗਿੰਗ ਤੋਂ ਕਾਫ਼ੀ ਦੂਰ ਨੇ, ਪਰ ਉਹਨਾਂ ਨੇ ਵੀ ਜਿਹੜਾ ਸਿੱਖੀ ਰੂਪ ਧਾਰ ਕਰ ਲਿਆ ਹੈ। ਖਾਸ ਗੱਲ ਇਹ ਹੈ ਕਿ ਜਿੱਥੇ ਅੱਜ ਦੀ ਪੀੜ੍ਹੀ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੀ ਜਾ ਰਹੀ ਹੈ, ਜਿੱਥੇ ਨੌਜਵਾਨ ਰਾਹ ਤੋਂ ਭਟਕ ਰਹੇ ਨੇ, ਉੱਥੇ ਜਿਹੜੇ ਪੰਜਾਬੀ ਇੰਡਸਟਰੀ ਦੇ ਕੁਝ ਚਿਹਰੇ ਨੇ ਉਹਨਾਂ ਦਾ ਇਸ ਰਾਹ 'ਤੇ ਆਉਣਾ ਖਾਸ ਗੱਲ ਹੈ, ਖਾਸ ਨਿਸ਼ਾਨੀ ਹੈ ਕਿ ਜਿਹੜੇ ਪੰਜਾਬੀਅਤ ਨੇ ਉਹ ਵਾਪਸ ਆਪਣੇ ਘਰਾਂ ਵੱਲ ਮੁੜ ਰਹੇ ਨੇ। ਤੁਹਾਨੂੰ ਕਿਵੇਂ ਲੱਗੀ ਸਾਡੀ ਰਿਪੋਰਟ ਕਮੈਂਟ ਕਰਨਾ ਨਾ ਭੁੱਲਿਓ। ਮੈਨੂੰ ਯਾਨੀ ਕਿ ਦੀਪ ਸੰਦੀਪ ਨੂੰ ਇਜਾਜ਼ਤ 'ਤੇ ਦੇਖਦੇ ਰਹੋ ਫਿਲਮ ਤੜਕਾ।